पर करण अपना अगम अगाध पार ब्रह्म सोए ध्यान रखो। सुनने लई बड़ी एकाग्रता चाहिदी, सारा कुछ बंद करके सुनिया जांदा जे आखो वाहेगुरु। अंदरला शोर चेता करो, अंदर किन्ना शोर हो रहा, अंदर किन्ना रौला पैंदा है इंसान दे मन अंतर। बोले सब कोई, बोलो मन अंतर बोले सब कोई। सारे मन विच गल्लां करदे ने, मन मारे बिन भगत ना होई। जिन्ना चिर किसी का मन चुप नहीं करदा भगती का दी, जिदन मन चुप होके वाहिगुरु कहिंदा अंदरला शोर बंद हुंदा। बाहर दा ते तुसी करता होना, अंदर नू जिदन कदी चुप करा के एक बार वाहिगुरु कहा, एक बार जिन तुम्हें संभारा। अगम अगाध पार ब्रह्म सोए, क्या कमाल दे बचन ने जो जो कहे। किन्नू अगम अगाध ते पार ब्रह्म नू, उस निरंकार नू, उस तत मन में कर जपो ओनु आद अंत एके अवतारा। सोई गुरु आदेश तिसे आदेश, ओनु आदेश करो, ओनु नमस्कार करो। नित बनदे रब नू नमस्कार ना करो, ओनु आदेश करो जड़ा आद अनिल अनाद अनाहत युग युग एक वेश। तो सदा सलामत ओनू नमस्कार करो, ओनू त्याओ। अगम अगाध पार ब्रह्म सोए, ओनू पई जड़ा वाहेगुरु दे नाम नू जपूगा जो जो कहे। जड़ा जुड़ा मुंह चो वाहेगुरु आखू ओनू मुक्ति मिलूगी, मुक्त हो जाऊगा। ओ कबीर होया, नामदेव होया। नामदेव एक ऐसा भगत मरदिया जेड़ा कहिंदा सगल कलेश निंदक पया खे। जेड़े निंदा करन वाले सी सारे कलेश उन्हां दे घर च पै गए, उन्हूं शर्मिंदगी उठाउणी पई। जिहदी निंदा करदे सी नामे नारायण ना ही भेद, क्यों इह घड़ी कितना आई। कह करूं जाती कह करूं पाती, राम को नाम जपूं। सोने की सुई रुपए का धागा, नामे का चित हर सुंदर। इस करके नामे नारायण ना ही भेद। अज जिहड़ा पदा उचारण लगे पंजवां, साहब जी साध दे बचन करदे, साधे हुए गुरमुख जन दे बचन करदे। किंदे जदों किसे साधे दी संगत मिलदी, कल्ले दा नहीं साध के संग सब कुल उधारे। बोलो साध के संग अरदास करियो। जिंदगी च कोई कर कृपा संत मिले, कर कृपा कोई पूरा सूरा मिले, किसे पूरे सूरे दी संगत मिल जाए। बाबे पुरी वाले दी संगत मिल गई, बाबा वीर सिंह जी नरंगाबाद वाले नु आखो वाहेगुरु। गज के बोलिया करो, बाबी पुरी वाले दी संगत मिल गई, बाबा वीर सिंह नरंगाबाद वाले नु। फौज विचों ना कटा के आए सी बाबा वीर सिंह, उच्चे लंबे जवान सी, दाड़ा काला सी पर जवानी सी। ते बाबे पुरी वाले ने आख्या की चाहना है, आखो वाहेगुरु। कितना आए हो बाबा जी, नाम दी चासनी चाढ़ दियो, चासनी समझदे हो, रंग चाढ़ दियो, नाम दा रंग चाढ़ दियो। हाँ फौजियां वाली वर्दी ला लो, कुड़ती किशरा पा लो, आओ जिथे संगत दे बर्तन जूठे पए ने उत्थे लत्तां गड़ दियो गोडियां तक। मंडो भांडे गुरु नानक दी संगत दे, रंग चढ़ जू। की गया मांजे जे कदी अपने अंदर झाती मारो,
ਕਿ ਇਹਨਾਂ ਹੱਥਾਂ ਨਾਲ ਕਦੀ ਗੁਰੂ ਨਾਨਕ ਦੀ ਸੰਗਤ ਦੇ ਝੂਠੇ ਬਰਤਨ ਸਾਫ਼ ਕੀਤੇ ਦੇ, ਜੇ ਨਹੀਂ ਕੀਤੇ ਤੇ ਕਰੋ। ਬਰਤਨ ਮਾਂਜਣ ਲਾਤਾ ਬਾਬਾ ਜੀ ਨੇ, ਆਖੋ ਵਾਹਿਗੁਰੂ। ਇੱਕ ਦਿਨ ਆਪ ਹੀ ਬੁਲਾ ਕੇ ਫਿਰ ਪੁਰੀ ਵਾਲਿਆਂ ਨੇ ਕਿਹਾ, ਬਾਬਾ ਵੀਰ ਸਿਆ ਤੇਰੀ ਬਹਿਣੀ, ਤੇਰੀ ਖਲੋਣੀ, ਤੇਰੇ ਕਰਦਾਰ ਨੇ ਮੈਨੂੰ ਦੱਸ ਦਿੱਤਾ ਤੈਨੂੰ ਰੰਗ ਚੜ ਗਿਆ, ਜਾਂ ਹੁਣ ਮਾਝੇ ਵਿੱਚ ਚਲ ਜਾ। ਮਾਝੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰ, ਆਪ ਜਪ ਤੇ ਹੋਰਨਾਂ ਨੂੰ ਜਪਾ। ਫਿਰ ਬਾਬਾ ਨਰੰਗਾਬਾਦ ਵਾਲਿਆਂ ਦੇ ਸਾਰੇ ਪਰਿਵਾਰ ਨੂੰ ਰੰਗ ਚੜ੍ਹਿਆ, ਪਿਓ ਦੀ ਕਿਰਪਾ ਨਾਲ, ਭਰਾ ਦੀ ਕਿਰਪਾ ਨਾਲ, ਪਰਿਵਾਰ ਦੀ ਕਿਰਪਾ ਨਾਲ। ਜਦੋਂ ਜ਼ਿੰਦਗੀ ਦੇ ਵਿੱਚ ਕੋਈ ਪੂਰਾ ਸਾਧੂ ਮਿਲਦਾ ਹੈ, ਸਾਹਿਬ ਜੀ ਕਹਿੰਦੇ ਸਾਧ ਕੇ ਸੰਗ ਸਭ ਕੁਲ ਉਧਾਰੇ, ਕੁਲ ਉਧਾਰੇ, ਸਾਰੀ ਕੁਲ ਦਾ ਹੀ ਉਧਾਰ ਹੋ ਜਾਂਦਾ। ਇੱਕ ਨੂੰ ਰੰਗ ਚੜ੍ਹ ਜਾਏ ਨਾ, ਉਹ ਸਾਰੇ ਪਰਿਵਾਰ ਨੂੰ ਹੀ ਲੈ ਕੇ ਵਿਹੜੇ 'ਤੇ ਚੜ੍ਹ ਜਾਂਦਾ। ਪ੍ਰਹਲਾਦ ਜਾਣ ਕੇ ਇੱਕੀ ਕੁਲ ਉਧਾਰੇ, ਪ੍ਰਹਲਾਦ ਜਾਣ ਕੇ ਬੋਲੋ ਨਾ, ਫਿਰ ਬੋਲੋ, ਇੱਕੀ ਕੁਲ ਉਧਾਰੇ। ਸੈਦਿਆ ਕੀ ਮੰਗਦਾ ਹੈ, ਕੀ ਮਜ਼ਦੂਰੀ ਦਾ ਸੈਦਾ ਮਿਲਾ, ਆਖੋ ਵਾਹਿਗੁਰੂ। ਮੁਸਲਮਾਨ ਤੇ ਸਾਹਮਣੇ ਖਲੋਤਾ ਹੈ ਮਰਦ ਬਾਪੂ ਗੁਰੂ ਗੋਬਿੰਦ ਸਿੰਘ ਸਾਹਿਬ ਦੇ। ਮਹਾਰਾਜ ਪਾਤਸ਼ਾਹ ਕਹਿੰਦੇ ਕੀ ਮਜ਼ਦੂਰੀ ਦਾ। ਮਹਾਰਾਜ ਮਜ਼ਦੂਰੀ ਆਪਣੀ ਇੱਛਾ ਅਨੁਸਾਰ ਦਿਓ। ਸਾਹਿਬ ਕਹਿਣ ਲੱਗੇ ਪੰਜ ਮੋਹਰਾਂ ਦੇ ਦਿਓ ਦਇਆ ਸਿੰਘ ਇਹਨੂੰ। ਜਦੋਂ ਪੰਜ ਮੋਹਰਾਂ ਦਿੱਤੀਆਂ ਕਹਿਣ ਲੱਗਾ ਤੇ ਬੜੀ ਥੋੜੀ ਮਜ਼ਦੂਰੀ, ਆਖੋ ਵਾਹਿਗੁਰੂ। ਦਸ ਦੇ ਦਿਓ ਇਹ ਵੀ ਥੋੜੀ, ਪੰਜਾਹ ਦੇ ਦਿਓ ਇਹ ਵੀ ਥੋੜੀ। ਜਦੋਂ ਆਖਿਆ ਸਾਰੀ ਖੁਰਜੀ ਦੇ ਦਿਓ, ਸੋ ਮੰਗਦਾ ਕੀ ਹੈ, ਕੀ ਮਜ਼ਦੂਰੀ ਮੰਗਦਾ, ਦੇ ਦਿਓ ਸਾਰੀ ਖੁਰਜੀ ਸੋਨੇ ਦੀਆਂ ਮੋਹਰਾਂ ਦੀ। ਕਹਿਣ ਲੱਗਾ ਇਹ ਵੀ ਥੋੜੀ, ਇੱਥੇ ਸੌਦਾ ਕੁਝ ਹੋਰ ਹੋਣ ਲੱਗਾ ਹੈ, ਸਾਧ ਕੇ ਸੰਗ ਸਭ ਕੋਲ ਉਧਾਰੇ। ਸੌਦਾ ਹੁਣ ਇਸ ਗੱਲ ਦਾ ਨਹੀਂ ਵੀ ਪੈਸੇ ਕਿੰਨੇ ਮਿਲਦੇ ਆ, ਸੌਦਾ ਕਿਸੇ ਹੋਰ ਰੂਹਾਨੀਅਤ ਦੇ ਪੱਖ ਦਾ ਹੋ ਗਿਆ। ਸਾਹਿਬਾ ਇਹ ਮਜ਼ਦੂਰੀ ਮੈਨੂੰ ਨਹੀਂ ਚਾਹੀਦੀ, ਫਿਰ ਕੀ ਚਾਹੀਦਾ ਹੈ। ਮਹਾਰਾਜ ਕਿਰਪਾ ਕਰੋ ਨਾ, ਤੇਰੀ ਤੇ ਹਮਾਰੀ ਕਿਸ ਜਾਤ ਨਾ ਨਿਆਰੀ ਮਾਧੋ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸੈਦਾ ਮਿਲਾ ਕਹਿੰਦਾ, ਤੂੰ ਵੀ ਮਿਲਾ ਤੇ ਮੈਂ ਵੀ ਮਿਲਾ। ਇੱਕ ਟਰਾਂਸਪੋਰਟਰ ਦੂਸਰੇ ਟਰਾਂਸਪੋਰਟਰ ਕੋਲੋਂ ਟਿਕਟ ਨਹੀਂ ਲੈਂਦਾ, ਕਹਿੰਦਾ ਤੇਰਾ ਵੀ ਉਹ ਸਟਾਫ ਦਾ ਬੰਦਾ ਹੈ, ਤੂੰ ਮੈਂ ਵੀ ਮਿਲਾ ਵਾਂ ਤੇ ਤੂੰ ਵੀ ਮਿਲਾ ਹੈ, ਫਿਰ ਕੀ ਚਾਹੁੰਦਾ ਹੈ। ਮੇਰੇ ਘਾਟ ਆਇਆ ਧਿਆਨ ਦਿਓ, ਸੈਦਾ ਕਹਿ ਰਿਹਾ ਮੇਰੇ ਘਾਟ ਆਇਆ ਤੁਝੇ ਪਾਰ ਲੰਘਾਇਆ ਸਾਈਆਂ, ਸਮਝ ਰਹੇ ਹੋ, ਇਹ ਨਿੱਕੇ ਜਿਹੇ ਸਤਲੁਜ ਦਰਿਆ ਦੇ ਉੱਤੇ ਆਇਆ ਹੈ, ਇਸ ਨਦੀ 'ਤੇ ਆਇਆ ਹੈ, ਅਤੇ ਮੈਂ ਤੈਨੂੰ ਪਾਰ ਕਰਤਾ ਹੈ। ਮੇਰੇ ਘਾਟ ਆਇਆ ਤੁਝੇ ਪਾਰ ਲੰਘਾਇਆ ਸਾਈਆਂ, ਤੇਰੇ ਘਾਟ ਆਵਾਂ ਮੁਝੇ ਪਾਰ ਉਤਾਰੀ ਹੈ, ਜਿੱਦਣ ਮੈਂ ਉੱਥੇ ਆਵਾਂ ਮੈਨੂੰ ਲੰਘਾ ਦੀ, ਬਸ ਆਹ ਸੌਦਾ ਕਰ ਲਾ। ਫਿਰ ਸਾਹਿਬ ਨੇ ਆਖਿਆ, ਸੈਦਿਆ ਝਾਤੀ ਮਾਰ ਹਾਂ, ਮੇਰੇ ਨਾਲ ਕਿੰਨੇ ਨੇ, ਅਖੇ ਜੀ ਵੀ, ਮੈਨੂੰ ਪਲੱਸ ਕਰ ਕਿੰਨੇ ਹੋ ਗਏ, ਇੱਕੀ, ਤੂੰ ਮੇਰੇ ਇੱਕੀ ਨਗਾਵੇਂ, ਮੈਂ ਤੈਨੂੰ ਇਕੱਲੇ ਨੂੰ ਨਗਾਵਾਂ, ਸੌਦਾ ਬਣਿਆ ਨਹੀਂ। ਵੇਖੋ ਜਦੋਂ ਸਾਧ ਕੇ ਸੰਗ ਸਭ, ਜਦੋਂ ਕਿਤੇ ਸਾਧੂ ਦੀ ਸੰਗਤ ਮਿਲਦੀ, ਨਹੀਂ ਤੇ ਇਹੋ ਜਿਹੇ ਹੁੰਦੇ ਤਾਂ ਕਹਿੰਦੇ ਚੱਲ ਤੂੰ ਮੈਨੂੰ ਨਗਾ ਤਾ ਮੈਂ ਤੈਨੂੰ ਨਗਾ ਦੂੰ, ਨਾ ਸਾਧੂ ਸੀ ਨਾ। ਆਖਣ ਲੱਗੇ ਤੂੰ ਮੇਰੇ ਇੱਕੀ ਨੰਘਾਏ, ਮੈਂ ਤੈਨੂੰ ਇਕੱਲੇ ਨੂੰ ਲਗਾਵਾਂ, ਸੌਦਾ ਨਹੀਂ ਬਣਦਾ। ਮਹਾਰਾਜ ਫਿਰ ਲਿਆ ਦਇਆ ਸਿੰਘਾ ਇੱਕ ਕਾਗਜ਼ ਤੇ ਪੈਨ, ਕਾਗਜ਼ ਪੈਨਸਲ ਲਿਆ, ਉੱਤੇ ਮੂਲ ਮੰਤਰ ਲਿਖਿਆ, ਆਖੋ ਵਾਹਿਗੁਰੂ। ਲੈ ਸੈਦਿਆ ਉਰਦੂ ਵਿੱਚ ਲਿਖਤਾ ਹੀ ਮੂਲ ਮੰਤਰ, ਇਸ ਮੂਲ ਮੰਤਰ ਦੀ ਆਰਾਧਨਾ ਕਰੀ ਨਮਾਜ਼ ਦੇ ਨਾਲ। ਨਮਾਜ਼ ਆਪਣੀ ਪੜ੍ਹੀ ਮੈਂ ਤੈਨੂੰ ਮਨਾ ਨਹੀਂ ਕਰਦਾ, ਮਗਰ ਮੂਲ ਮੰਤਰ ਦੀ ਆਰਾਧਨਾ ਕਰੀ, ਇਸ ਮੂਲ ਮੰਤਰ ਦੀ ਬਦੌਲਤ ਗੁਰੂ ਨਾਨਕ ਤੇਰੀਆਂ ਇੱਕੀ ਕੁਲਾਂ ਤਾਰ ਦੇਣਗੇ। ਅੱਜ ਵੀ ਸਾਹਿਬ ਤੁਹਾਨੂੰ ਕਹਿ ਰਹੇ ਜੇ ਕਦੀ ਜ਼ਿੰਦਗੀ 'ਚ ਪੂਰਨ ਸਾਧੂ ਮਿਲ ਜਾਏ, ਸਾਧੂ ਸਾਧੂ ਸਵਾਧੂ ਨਹੀਂ, ਸਾਧੂ, ਸਾਧ ਕੇ ਸੰਗ ਸਭ ਕੁਲ ਉਧਾਰੇ, ਇੱਕੀ ਕੁਲਾਂ ਤੱਕ, ਉੱਧਰ ਪ੍ਰਹਲਾਦ ਦੀਆਂ ਇੱਕੀ ਕੁਲਾਂ। ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ ਸਾਧ ਸੰਗ ਸਾਜਨ ਮੀਤ ਕੁਟੰਬ ਨਸਤਾਰੇ, ਅੱਗੇ ਹੋਰ ਤੁਰੇ, ਸੱਜਣ ਵੀ, ਮਿੱਤਰ ਵੀ, ਰਿਸ਼ਤੇਦਾਰ, ਪਰਿਵਾਰ, ਸਭ ਦਾ ਭਲਾ ਹੋ ਗਿਆ। ਕਿਸੇ ਦੇ ਘਰ 'ਚ ਕੋਈ ਜੰਮ ਤਾਂ ਪਵੇ ਪੂਰਨ ਸਾਧੂ,
ਕਿਸੇ ਦੇ ਘਰ ਚ ਆ ਤਾਂ ਜਾਵੇ ਕੋਈ ਰੱਬ ਦਾ ਪਿਆਰਾ, ਸਾਰੀ ਸਾਰੀ ਰਾਤ ਅੰਮ੍ਰਿਤ ਵੇਲੇ ਉਠਾਉਂਦਾ ਹੈ, ਕੋਲ ਗਿਆ ਨੂੰ ਬਾਰ ਬਾਰ ਇੱਕੋ ਹੀ ਗੱਲ ਕਹਿੰਦਾ ਹੈ, ਅੰਮ੍ਰਿਤ ਵੇਲੇ ਉੱਠੇ ਸੋ, ਇਸ਼ਨਾਨ ਕੀਤਾ, ਕਿੰਨੇ ਵਜੇ ਉੱਠੇ, ਸਾਧੂ ਹੋਵੇ, ਬਾਰ ਬਾਰ ਇੱਕੋ ਗੱਲ ਤੇ ਜ਼ੋਰ ਦਿੰਦਾ, ਉੱਪਰ ਨੂੰ ਵਾਹੇ ਲੈ ਜਾ, ਥੱਲੇ ਗੁਰੂ ਲੈ ਜਾ, ਬਸ ਇਸ ਗੱਲ ਤੇ ਲੱਗ ਜਾ, ਵਾਹਿਗੁਰੂ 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 ਗੁਰੂ ਗੁਰੂ। ਆਖੋ ਸਤਨਾਮ ਸ੍ਰੀ ਸਾਧ ਸੰਗ ਸਾਜਨ ਮੀਤ। ਅੱਗੇ ਕਹਿੰਦੇ ਸਾਧੂ ਕੈ ਸੰਗ, ਸਾਧੂ ਦੀ ਸੰਗਤ ਵਿੱਚੋਂ ਸੋ ਧਨ ਪਾਵੇ, ਉਹ ਧਨ ਮਿਲਦਾ ਹੈ ਜਿਸ ਧਨ ਤੇ ਸਭ ਕੋ ਵਰਸਾਵੇ, ਜਿਹਦੇ ਨਾਲ ਸਰਬੱਤ ਦਾ ਭਲਾ ਹੁੰਦਾ ਉਹ ਧਨ ਮਿਲਦਾ ਸਤਸੰਗਤ ਵਿੱਚੋਂ, ਸਾਧੂ ਦੀ ਸੰਗਤ ਵਿੱਚੋਂ, ਪੰਜ ਪਿਆਰਿਆਂ ਦੀ ਸੰਗਤ ਵਿੱਚੋਂ ਮੂਲ ਮੰਤਰ ਮਿਲਦਾ ਹੈ, ਗੁਰਮੰਤਰ ਮਿਲਦਾ ਹੈ, ਪੰਜ ਕਕਾਰ ਮਿਲਦੇ ਨੇ, ਪੰਜ ਬਾਣੀਆਂ ਮਿਲਦੀਆਂ, ਰਹਿ ਰਾਸ ਤੇ ਸੋਲੇ ਦੀ ਬਾਣੀ ਦਾ ਜਾਪ ਮਿਲਦਾ ਹੈ, ਜਿਹਦੇ ਨਾਲ ਸਾਰਿਆਂ ਦਾ ਭਲਾ ਹੋ ਜਾਂਦਾ ਹੈ। ਜਿਹੜੇ ਘਰ 'ਚ ਬਾਣੀ ਪੜ੍ਹੀ ਜਾਵੇ ਨਾ, ਜਿੱਥੇ ਨਾਮ ਜਪੀਏ ਭਰਾ ਪਿਆਰੇ, ਸੇ ਅਸਥਿਲ ਸੋਇਨ ਚਬਾਰੇ, ਅਸਥਿਲ ਘਰ ਚਬਾਰੇ, ਸੋਹਣੇ ਸੋਹਣੇ ਵਰਗੇ ਵਸਣ ਲੱਗ ਪੈਂਦੇ। ਮੇਰੇ ਸਾਹਿਬ ਕਹਿੰਦੇ ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇ ਨਗਰ ਉਜਾੜੀ ਜੀ, ਉਹ ਘਰ ਵਸਦੇ ਧੀਓ ਗੁਰਸਿੱਖੋ, ਜਿਹਨਾਂ ਘਰਾਂ ਵਿੱਚ ਕੋਈ ਗੁਰਸਿੱਖ ਪਿਆਰੇ ਆਣ ਕੇ ਪ੍ਰਸ਼ਾਦਾ ਛਕਦੇ, ਛਕਾਉਣਾ ਚਾਹੀਦਾ ਹੈ। ਆਖੋ ਵਾਹਿਗੁਰੂ, ਮਗਰ ਇੰਨਾ ਵੇਖ ਲੈਣਾ ਸਵਾਦੂ ਨਾ ਹੋਵੇ, ਕੇਵਲ ਸਾਧੂ ਹੋਵੇ, ਸਾਧੂ ਸਾਧਿਆ ਹੋਵੇ, ਆਪਣੇ ਕਰਮ ਤੇ ਗਿਆਨ ਇੰਦਰੀਆਂ ਨੂੰ ਸਾਧਿਆ ਹੋਵੇ, 19 ਦਰਵਾਜ਼ਿਆਂ ਦਾ ਗਿਆਨ ਹੋਵੇ, ਇਸ ਦੇਹ ਦੇ 19 ਦਰਵਾਜ਼ੇ ਨੇ। ਆਖੋ ਵਾਹਿਗੁਰੂ, ਰੱਜ ਕੇ ਬੋਲੋ, 19 ਦਰਵਾਜ਼ਿਆਂ ਦਾ ਗਿਆਨ ਹੋਵੇ ਸਾਧੂ ਨੂੰ, 19 ਦਰਵਾਜ਼ਿਆਂ ਦਾ, ਤੇ 19 ਦਰਵਾਜ਼ਿਆਂ ਦਾ ਗਿਆਨ ਰੱਖਣ ਵਾਲਾ ਜਦੋਂ ਕਿਸੇ ਦੇ ਘਰ 'ਚ ਬੈਠੂਗਾ, 19 ਦਰਵਾਜ਼ਿਆਂ ਦੀ ਗੱਲ ਕਰਕੇ ਅਗਲੇ ਦੇ ਪਰਿਵਾਰ ਦਾ ਭਲਾ ਕਰ ਦੂ। ਸਾਜਨ ਮੀਤ ਕੁਟੰਬ ਨਿਸਤਾਰੇ, ਸਾਧੂ ਕੈ ਸੰਗ ਸੋ ਧਨ ਪਾਵੇ, ਜਿਸ ਧਨ ਤੇ ਸਭ ਕੋ, ਉਹ ਧਨ ਕਿਹੜਾ ਹੈ? ਸਤਨਾਮ ਸ੍ਰੀ ਵਾਹਿਗੁਰੂ। ਅੱਗੇ ਤੇ ਕਮਾਲ ਕਰਤੀ, ਸਾਧ ਸੰਗ ਧਰਮ ਰਾਏ ਕਰੇ, ਕਮਾਲ ਦੀ ਗੱਲ, ਐਸਾ ਸਾਧੂ ਮਿਲ ਜੇ ਧਨ ਗੁਰੂ ਨਾਨਕ ਵਰਗਾ। ਮਿਲਿਆ ਸੀ ਨਾ ਕਲਗੀਆਂ ਵਾਲਾ ਪਾਤਸ਼ਾਹ ਬਾਬੇ ਦੀਪ ਸਿੰਘ ਨੂੰ ਸਾਧੂ ਮਿਲਿਆ, ਤੇ ਬਾਬੇ ਦੀਪ ਸਿੰਘ ਸਾਹਿਬ ਨੇ ਜਿੱਦਣ ਸੀਸ ਹਰਿਮੰਦਰ ਸਾਹਿਬ ਦੀਆਂ ਪ੍ਰਕਰਮਾ ਚ ਭੇਟ ਕਰਤਾ, ਤੇ ਸੱਚਖੰਡ ਨੂੰ ਰੂਹ ਜਾ ਰਹੀ, ਤੇ ਰਾਹ ਚ ਧਰਮਰਾਜ ਹੱਥ ਜੋੜ ਕੇ ਖਲੋਤਾ, ਤੁਸੀਂ ਚੱਲੇ ਹੋ ਜੀ, ਵੈਸੇ ਤੇ ਤੁਹਾਡਾ ਰਾਹ ਨਹੀਂ ਇਹ, ਕੀ ਭਲਾ ਨਹੀਂ, ਤੁਹਾਡਾ ਰੂਹ ਧਰਮਰਾਜ ਵਾਲਾ ਨਹੀਂ, ਰੂਟ ਤੁਹਾਡਾ ਇਹ ਨਹੀਂ ਵੀ ਤੁਸੀਂ ਮੇਰੇ ਕੋਲ ਆਣ ਕੇ ਲੇਖਾ ਦਿਓ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਬੋਲੋ, ਤਿੰਨ ਕਾ ਲੇਖਾ ਨਿਬੜਿਆ, ਜਿਨ੍ਹਾਂ ਨੂੰ ਗੁਰੂ ਮਿਲ ਜੇ, ਉਹ ਸੱਜਣੋ ਬੋਲੋ, ਤਿੰਨ ਕਾ ਲੇਖਾ ਗੁਰੂ ਮਿਲ ਗਿਆ ਨਾ ਪੂਰਾ, ਧਰਮ ਰਾਏ ਦਰ ਜਨ ਨਾਨਕ ਲੇਖਾ, ਪਾੜਤਾ ਸਭ ਕੁਛ ਇੱਥੇ ਹੀ, ਚਿੱਤਰ ਗੁਪਤ ਸਭ ਲਿਖਤੇ ਲੇਖਾ, ਸਭ ਦਾ ਮਤਲਬ ਸਭਨਾ ਦਾ, ਸਭ ਦਾ ਮਤਲਬ, ਮਗਰ ਭਗਤ ਜਨਾ ਕੋ ਦ੍ਰਿਸ਼ਟ ਨਾ ਪੇਖਾ, ਭਗਤਾਂ ਤੇ ਅੱਖ ਨਹੀਂ ਰੱਖਦੇ। ਜਿਹੜੀ ਚਿੱਤਰ ਗੁਪਤ ਦੀ ਟੀਮ ਹੈ ਨਾ, ਅੱਜ ਕੋਈ ਕੈਮਰਾ ਫਿਲਮ ਬਣਾਉਣ ਡਿਆ, ਇਸ ਤਰ੍ਹਾਂ ਹੀ ਜਿਹੜੀ ਚਿੱਤਰ ਤੇ ਗੁਪਤ ਫਿਲਮ ਬਣਾਉਂਦੇ ਆ, ਭਗਤਾਂ ਤੇ ਕੈਮਰਾ ਨਹੀਂ ਵੱਜਦਾ, ਨਾ ਨਾ ਬਗਲ ਬਖਸ਼ਤੇ ਨੇ ਬਰੀ ਨੇ, ਇਹਨਾਂ ਤੇ ਕੋਈ ਕੈਮਰਾ ਨਹੀਂ, ਇਹਨਾਂ ਗਲਤ ਕੰਮ ਕਰਨਾ ਹੀ ਨਹੀਂ, ਇਹਨਾਂ ਦੀ ਫਿਲਮ ਕਾਦੀ, ਇਹ ਤੇ ਅਦਿਸ਼ਟ ਗੋਚਰ ਨਾਲ ਜੁੜ ਗਏ ਨੇ, ਅਦਿਸ਼ਟ। ਮੇਰੇ ਸਤਿਗੁਰੂ ਜੀ ਦਾ ਸਿੱਖ ਬਾਬਾ ਦੀਪ ਸਿੰਘ ਜਦੋਂ ਚੱਲਿਆ, ਤੇ ਧਰਮਰਾਜ ਨੇ ਗਲ ਚ ਪੱਲਾ ਪਾਇਆ, ਚਿੱਟੇ ਫੁੱਲਾਂ ਦਾ ਸਿਹਰਾ ਲੈ ਕੇ ਰਾਜ ਖਲੋਤਾ, ਮੈਂ ਤੁਹਾਡੇ ਸਤਿਕਾਰ ਵਜੋਂ ਖਲੋਤਾ। ਬਾਬਾ ਦੀਪ ਸਿੰਘ ਸਾਹਿਬ ਨੇ ਆਖਿਆ, ਕਰਮ ਕੀ ਹੈ, ਕਾਹਦੇ ਲਈ ਖਲੋਤੇ ਹੋ? ਮਹਾਰਾਜ ਤੁਹਾਡੇ ਰਸਤੇ 'ਚ ਮੇਰਾ ਘਰ ਆ, ਜਿੱਥੇ ਤੁਹਾਡੀ ਸੁਰਤ ਗੁਰੂ 'ਚ ਭੇਦ ਹੋਣ ਲੱਗੀ ਨਾ, ਤੁਹਾਡੇ ਰਾਹ ਦੇ ਵਿੱਚ ਮੇਰਾ ਘਰ ਆ। ਕੌਣ ਕਹਿੰਦਾ? ਬੋਲੋ ਨਾ ਗੱਜ ਕੇ। ਤੇ ਫਿਰ 2 ਮਿੰਟ ਲਈ ਜਾਂਦੇ ਜਾਂਦੇ ਮੇਰੇ ਘਰ ਚਰਨ ਪਾ ਜਾਓ। ਬਾਬੇ ਦੀਪ ਸਿੰਘ ਨੂੰ ਕਹਿ ਰਿਹਾ ਧਰਮਰਾਜ, ਧਰਮਰਾਜ
ਸਾਧ ਸੰਗ ਧਰਮ ਰਾਏ ਕਰੇ। ਪਾਣੀ ਦਾ ਬਾਲਟਾ ਲੈ ਕੇ ਖਲੋਤਾ, ਜੋ ਗੁਰਮੁਖ ਨਾਮ ਤੇ ਆਏਂਦੇ, ਤਿੰਨ ਦਰਸ਼ਨ ਦੀਜੇ, ਹਮ ਤਿੰਨ ਕੇ ਚਰਨ ਪਖਾਲ ਦੇ ਧੂੜ। ਉਹ ਗੁਰਸਿੱਖਾ, ਮੈਂ ਪਾਣੀ ਲੈ ਕੇ ਬੈਠਾ, ਬਾਬਾ ਦੀਪ ਸਿੰਘਾ, ਮੈਂ ਤੇਰੇ ਚਰਨ ਧੋਣ ਨੂੰ ਬੈਠਾ, ਇੱਥੇ ਚਰਨ ਪਾ ਜਾ। ਭਾਵੇਂ ਰੂਹ ਜਾਂਦੀ, ਮਗਰ ਦੱਸਣ ਵਾਲੇ ਨੇ ਇਸ ਤਰ੍ਹਾਂ ਦੱਸਿਆ ਵੀ ਬਾਬਾ ਦੀਪ ਸਿੰਘ ਜਦੋਂ ਗਿਆ ਤੇ ਉਹਨੇ ਆਖਿਆ ਮੈਂ ਤੇਰੇ ਚਰਨ ਧੋਵਾਂ, ਮੇਰੇ ਘਰ ਚਰਨ ਪਾ ਕੇ ਜਾ। ਬਾਬੇ ਦੀਪ ਸਿੰਘ ਨੂੰ ਨਾਮ ਤੇ ਆਏ ਨੂੰ ਸਾਜਨਾ ਬੋਲੋ ਹਜ਼ਰਾ। ਜਨਮ ਪਦਾਰਥ ਜੀਤ ਨਾਨਕ ਧਰਮ ਐਸੇ ਚਵੇ ਚਵੇ ਕਹਿੰਦਾ ਏ। ਚਵੇਂ ਦਾ ਮਤਲਬ ਕਹਿੰਦਾ ਏ, ਧਰਮ ਰਾਜ ਇਤਨਾ ਕਹਿੰਦਾ ਏ। ਕੀਤੋ ਨ ਭਵਨ ਪਨੀਤ, ਮੇਰਾ ਘਰ ਪਵਿੱਤਰ ਕਰਤਾ ਤੁਸੀਂ ਚਰਨ ਪਾ ਕੇ। ਗੁਰੂ ਮਿਲ ਜੇ, ਕਲਗੀਆਂ ਵਾਲੇ ਵਰਗਾ ਸਾਧੂ ਮਿਲ ਜੇ, ਤੇ ਜਿਹਨੂੰ ਸੰਗਤ ਮਿਲ ਜਾਏ, ਸਾਧ ਸੰਗ ਧਰਮ ਰਾਏ ਕਰੇ। ਜਿਨ੍ਹਾਂ ਨੂੰ ਆਪ ਪਕੜਨਾ ਹੈ ਨਾ ਧਰਮ ਰਾਜ ਨੇ, ਆਖੋ ਵਾਹਿਗੁਰੂ, ਇਹਨਾਂ ਦੀਆਂ ਲੱਤਾਂ ਨਾ ਘੁੱਟਿਆ ਕਰੋ। ਕਿਸੇ ਸਾਧੂ ਕੋਲ ਜਾਓ, ਜਿਹਦੀ ਸੰਗਤ ਕਰਨ ਨਾਲ ਧਰਮ ਰਾਜ ਵੀ ਤੁਹਾਡੀ ਸੇਵਾ ਕਰੇ। ਸਾਧ ਸੰਗ ਧਰਮ ਰਾਏ ਕਰੇ, ਸਾਧ ਕੇ ਸੰਗ ਸ਼ੋਭਾ। ਸ਼ੋਭਾ ਹੁੰਦੀ ਦੇਵੀ ਦੇਵਤਿਆਂ ਵਾਂਗ। ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ ਦੇਵੀ ਦੇਵਤਿਆਂ ਵਾਂਗੂ, ਪੀਰਾਂ ਪਕਮਰਾਂ ਵਾਂਗੂ ਸ਼ੋਭਾ ਪੈਦਾ ਹੁੰਦੀ, ਹਰ ਮਨ ਤਨ ਵਸਿਆ ਸੋਈ। ਅੱਗੇ ਸਾਹਿਬ ਜੀ ਕਹਿੰਦੇ ਸਾਧੂ ਕੇ ਸੰਗ ਪਾਪ ਪਲਾਇਨ, ਦਾ ਮਤਲਬ ਦੌੜ ਜਾਂਦੇ ਨੇ ਇਸ ਇਲਾਕੇ ਚੋਂ ਜੀ, ਫਲਾਣਾ ਪਲਾਇਨ ਕਰ ਗਿਆ। ਜਦੋਂ ਕਸ਼ਮੀਰ ਚ ਹਾਲਾਤ ਖਰਾਬ ਹੁੰਦੇ ਤੇ ਕਹਿੰਦੇ ਫਲਾਣੀ ਜਾਤ ਉਥੋਂ ਪਲਾਇਨ ਕਰ ਗਈ, ਫਲਾਣੇ ਹਿੱਸੇ ਵਿੱਚੋਂ ਫਲਾਣੇ ਪਲਾਇਨ ਕਰ ਗਏ, ਦੌੜ ਗਏ। ਸਾਹਿਬ ਕਹਿੰਦੇ ਸਾਧੂ ਦੀ ਸੰਗਤ ਮਿਲ ਜਾਏ ਤੇ ਜ਼ਿੰਦਗੀ ਚੋਂ ਪਾਪ ਪਲਾਇਨ ਕਰ ਜਾਂਦੇ ਨੇ, ਪਾਪ ਦੌੜ ਜਾਂਦੇ ਨੇ। ਆ ਵੇਖੋ ਲਿਖਿਆ, ਸਾਧੂ ਕੇ ਸੰਗ ਪਾਪ, ਸਾਧ ਸੰਗ ਅੰਮ੍ਰਿਤ ਗੁਣ। ਸਾਧੂ ਦੀ ਸੰਗਤ ਵਿੱਚ ਅੰਮ੍ਰਿਤ ਗੀਤ ਗਾਏ ਜਾਂਦੇ ਆ, ਸਾਧੂ ਦੀ ਸੰਗਤ ਵਿੱਚ ਕੇਵਲ ਅੰਮ੍ਰਿਤ ਨਾਮ ਪਰਮੇਸ਼ਵਰ ਦਾ ਗਾਇਆ ਜਾਂਦਾ। ਸਾਹਿਬ ਕਹਿੰਦੇ ਨੇ ਅੱਗੇ ਜਾ ਕੇ, ਸਾਧ ਕੇ ਸੰਗ ਸਰਬ ਥਾਨ ਗਮ, ਗਮ ਮਣੇ ਅਗਮ ਲਾ ਦਿਓ, ਐੜਾ ਲਾ ਦਿਓ ਤੇ ਗਮ ਮਣੇ ਪਹੁੰਚ। ਅਗਮ ਹੋ ਜੇ ਤੇ ਜਿੱਥੋਂ ਤੱਕ ਪਹੁੰਚ ਨਹੀਂ ਹੁੰਦੀ, ਗਮ ਜਿੱਥੋਂ ਤੱਕ ਪਹੁੰਚ ਹੋ ਸਕਦੀ। ਸਾਧੂ ਦੀ ਸੰਗਤ ਮਿਲਣ ਨਾਲ ਸਾਰੀਆਂ ਥਾਵਾਂ ਤੇ, ਸਾਰੀਆਂ ਅਵਸਥਾ ਤੇ ਪਹੁੰਚ ਹੋ ਜਾਂਦੀ। ਆਖੋ ਵਾਹਿਗੁਰੂ, ਜਾਗਤ ਸੁਪਨ ਸੁਖੋਪਤ ਤੁਰਿਆ, ਇਹ ਚੌਵਾਂ ਅਵਸਥਾ ਵਿੱਚ ਸਾਧੂ ਪਹੁੰਚਾ ਦਿੰਦਾ ਹੈ। ਜਾਗਤ ਸੁਪਨ ਸੁਖੋਪਤ ਤੁਰਿਆ, ਸਾਰੀ ਸੋਝੀ ਬਖਸ਼ ਦਿੰਦਾ ਸਾਧੂ ਜ਼ਿੰਦਗੀ ਚ, ਜਦੋਂ ਕਦੇ ਪੂਰਨ ਸਾਧੂ ਮਿਲਦਾ ਹੈ। ਜਾਗਤ ਅਵਸਥਾ ਕੀ ਹੈ, ਸੁਪਨ ਅਵਸਥਾ ਕੀ ਹੈ, ਸੁਖੋਪਤ ਕੀ ਹੈ, ਫਿਰ ਤੁਰਿਆ ਕੀ ਹੈ, ਤੁਰਿਆ ਤੱਕ ਲੈ ਜਾਂਦਾ, ਚੌਥੇ ਪਦ ਤੱਕ ਲੈ ਜਾਂਦਾ ਹੈ। ਆਖੋ ਵਾਹਿਗੁਰੂ, ਚੌਥੇ ਪਦ ਮੇ ਸਹਿਜ ਹੈ ਮਨ ਚੜਿਆ, ਦਸਵੇਂ ਆਕਾਸ਼, ਦਸਵੇਂ ਆਕਾਸ਼ ਵਿੱਚ ਚੌਥੇ ਪਦ ਚ ਤੁਰਿਆ ਚ ਲੈ ਗਿਆ, ਜਿੱਥੇ ਊਂਗ ਨਾ ਭੁੱਖ ਹੈ, ਉਸ ਅਵਸਥਾ ਚ ਕੋਈ ਨੀਂਦ ਨਹੀਂ, ਕੋਈ ਭੁੱਖ ਨਹੀਂ। ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਜੀ ਸਾਨੂੰ ਨੀਂਦ ਬੜੀ ਆਉਂਦੀ, ਭੁੱਖ ਬੜੀ ਆਉਂਦੀ। ਸਾਧੂ ਮਿਲ ਜੇ ਪੂਰਾ ਉਸ ਘਰ ਵਿੱਚ ਲੈ ਜਾਂਦਾ ਹੈ, ਜਿੱਥੇ ਊਂਗ ਨਾ ਭੁੱਖ ਹੈ। ਬੋਲੋ, ਨਾ ਉੱਥੇ ਨੀਂਦ, ਨਾ ਉੱਥੇ ਭੁੱਖ, ਜਿੱਥੇ ਆਤਮ ਰਾਮ ਪ੍ਰਗਾਸ, ਆਤਮਕ ਪ੍ਰਕਾਸ਼ ਕਰਵਾ ਦਿੰਦਾ ਹੈ। ਸਾਧੂ ਮਿਲੇ, ਸਾਧੂ ਸਹੀ ਜਿਹਨੂੰ ਆਪ ਨੂੰ ਹੋਇਆ, ਗੱਲਾਂ ਕਰਨ ਵਾਲਾ ਨਹੀਂ। ਆਖੋ ਵਾਹਿਗੁਰੂ, ਸਾਹਿਬ ਕਹਿੰਦੇ ਸਾਧ ਕੇ ਸੰਗ ਸਰਬ ਥਾਨ, ਤੇ ਪਿੱਛੇ ਮੇਰੇ ਸਾਹਿਬ ਦੀ ਮੋਹਰ ਲਾ ਕੇ ਕਹਿੰਦੇ ਨਾਨਕ ਸਾਧ ਕੇ ਸੰਗ ਸਫਲ ਜਨਮ। ਸਾਧੂ ਦੀ ਸੰਗਤ ਮਿਲ ਜਾਏ, ਜਨਮ ਸਫਲ ਹੋ ਜਾਂਦਾ। ਸਾਧੂ ਦੀ ਮਿਲੇ ਸੰਗਤ, ਰਾਤ ਦਿਨ ਚ ਪਾਉਂਦਾ ਜੇ ਵਾਹਿਗੁਰੂ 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 ਗੁਰੂ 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 ਵਾਹਿਗੁਰੂ ਵਾਹਿਗੁਰੂ। ਆਖੋ ਸਤਨਾਮ ਸ੍ਰੀ। ਅਗਲੇ ਪਦੇ ਵਿੱਚ ਸਾਹਿਬ ਕਹਿੰਦੇ ਸਾਧ ਕੇ ਸੰਗ ਨਹੀਂ ਕੱਛ, ਕੋਈ ਘਾਲਣਾ ਨਹੀਂ ਘਾਲਣੀਆਂ ਪੈਂਦੀਆਂ, ਕੋਈ ਧੂਣੇ ਤਾਂ ਕੇ ਨਹੀਂ ਬਹਿਣੇ ਪੈਂਦੇ, ਕੋਈ ਨਹਿਰਾਂ 'ਚ ਨਹੀਂ ਖਲੋਣਾ ਪੈਂਦਾ, ਕੋਈ ਪੁੱਠੇ ਨਹੀਂ ਲਟਕਣਾ ਪੈਂਦਾ। ਸਾਧੂ ਕਹਿੰਦਾ ਸੰਗਤ ਵਿੱਚ ਆ ਜਾ। ਆਖੋ ਵਾਹਿਗੁਰੂ, ਸੰਗਤ ਵਿੱਚ ਆਣ ਕੇ ਪੂਰੇ ਗੁਰੂ ਦੇ ਦੀਦਾਰ ਕਰ, ਸਾਧ ਕੇ ਸੰਗ ਨਹੀਂ ਕਿਛ ਕਾਲ, ਦਰਸ਼ਨ ਭੇਟਤ ਹੋਵਤ, ਕਰ ਦਰਸ਼ਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ, ਤੇਰੀ ਘਾਲਣਾ ਪੂਰੀ ਹੋ ਜਾਏ।